आ सारे गन्ने लगे हुए आ आ कमाद आ क्योंकि मौसम चल रहा वा गन्ने दा। असी अपील करते हैं जा शकल किसी पसंद आ जाए मनिया के छिले बंदर वर्गी शकल आ रही बहुत सोना वा लेकिन इत्थे लगे आ गोंगलू शलजम कम हेयर इधर आनी असि तो सुनती नहीं है गल मैं सोचती कि मेरा कैमरामैन एक बारी व्यू ते वखावे असी खलोते किथे आ ओहो व्यू खराब हो गया ओहो व्यू खराब अच्छा चलो नाज़रीन आज मेरे नाल इत्थे मौजूद आ मेरा कजन ते दुनिया ते वजन उमैर राजपूत उन्हां गल करदे आ कि ओ की इत्थे करन आया असी ते खेर खाना है ए की करन आया अस्सलाम वालेकुम वालेकुम अस्सलाम मैं टीवी पे आना है चला तेन मैं जरा दसा कैंज सुसाइड करी दी है। हाय रब्बा मैनू इत्थे डर लग रहा है मैं डिग डुग गई तो हुण दूजी बीरा नहीं लभनी अज मैं तुहानू मुलाकात करवाऊंगी अपनी ममा नाल वालदा साहिबा ना तुसी अज तक मेरी माँ नहीं वेखी ना के किरी माँ दी आ तुहानू पता चलेगा अज अस्सलाम वालेकुम वालेकुम सलाम ए वा मेरे ममा ते मेरे नाल आए आ असी इत्थे क्योंकि पिंडा दा कल्चर वेखन ते तुहानू वखान आए सी अज असी डिस्कस करदे आ उमैर दा विआह क्यों नहीं हुंदा वजह जानते हैं अम्मी एरा व्याह नहीं हुंदा की करना चाहिदा एदा व्याह कोई अच्छा रिश्ता लब जे ते असी कर दांगे सौदिया तो हुण आया ते कोई इशू नहीं है असी अपील करदे हैं जा शकल किसी नु पसंद आ जावे मनिया के छिले बंदर वर्गी शकल आ रही बहुत सोहना वा लेकिन रिश्ता नहीं लभन दिया लेकिन लभ ही आना इंशाल्लाह देखो ना हुण मेरी आंटी ने कहता ते हुण बहुत जल्दी हो जाना चल दस तन केह जे कुड़ी चाहिदी कुड़ी एक्चुअली पूरी होनी चाहिए थी। मतलब मैं ही नहीं कहूँगा नंबर्स चलनी चाहिए थी क्योंकि मैं आप फिजिकली बिल्कुल ठीक हाँ तो इस तो मैं लगता कि मैंने जी ना लड़की भी इंशाल्लाह अच्छी मिलेगी मतलब कहती गोड़ी चिट्टी लंबे बाल नीलियां अखा बिलियां अखा जड़ियां होंदियां मैं स्केच पूरा बना के रखे वा वो मतलब मैं जो करांगा ना या मैं जो दसांगा जिन्हें मेरे वास्ते रिश्ता लभना वा मेरे को पूरा स्केच इस टाइम बनया पाया वा तो मैनू तो इंज ही लगता कि वह कितों उत्तों ही उतर के आनी है क्योंकि इतने मैं लगता नहीं कि दुनिया क्योंकि ता ही नहीं लभन रही मैं को एक रिश्ता है वा ਜਿਹੜਾ ਤੁਹਾਡੇ ਕੋਲ ਆ ਉਹ ਨਹੀਂ ਸਹੀ ਹੈਗਾ ਮੈਂ ਉਹਨਾਂ ਨਹੀਂ ਕਰਦਾ ਪਹਿਲੇ ਸੁਣ ਤੇ ਲੈ ਖੂਬੀਆਂ ਆ ਰਹੀਆਂ ਨਹੀਂ ਨਹੀਂ ਉਹਦੀ ਇੱਕ ਲੱਤ ਨਹੀਂ ਹੋਣੀ ਇੱਕ ਬਾਹ ਨਹੀਂ ਹੋਣੀ ਕੱਲਾ ਤਕੀਆ ਜਾਂ ਮੈਨੂੰ ਨਹੀਂ ਚਾਹੀਦਾ ਪਾਗਲ ਸੁਣ ਤੇ ਲੈ ਤੂੰ ਲੱਤਾਂ ਬਾਹਾਂ ਕੀ ਕਰਨੀਆਂ ਨੂੰ ਕੀ ਰੇਸ ਚ ਦੜਾਣਾ ਨਹੀਂ ਨਹੀਂ ਲੱਤਾਂ ਬਾਹਾਂ ਜ਼ਰੂਰੀ ਆ ਨਾ ਬਹੁਤ ਅੱਛੀਆਂ ਹੁੰਦੀਆਂ ਲੱਤਾਂ ਬਾਹਾਂ ਹੋਣੀਆਂ ਚਾਹੀਦੀਆਂ ਇਨਸਾਨ ਦੇਖ ਪਾਗਲ ਸੋਹਣੀ ਚਿੱਟਾ ਰੰਗ ਗੋਰੀ ਚਿੱਟੀ ਸੋਹਣੀ ਹੈ ਪਾਣੀ ਪੀਂਦੀ ਇੱਥੋਂ ਇੰਜ ਨਜ਼ਰ ਆਂਦਾ ਵਾ ਲੇਕਿਨ ਖੰਡੀ ਆ ਕੀ ਮਤਲਬ ਉਹਦਾ ਮਾਸ ਨਹੀਂ ਹੈ ਪਾਣੀ ਥੱਲੇ ਤੱਕ ਨਜ਼ਰ ਆਂਦਾ ਹੈ ਨਾ ਚਿੱਟੀ ਆ ਇੰਨੀ ਚਿੱਟੀ ਨਹੀਂ ਨਹੀਂ ਮੈਨੂੰ ਕੱਲਾ ਢਾਂਚਾ ਨਹੀਂ ਨਾ ਚਾਹੀਦਾ ਚਿੱਟੀ ਠੀਕ ਆ ਹੋਣੀ ਚਾਹੀਦੀ ਆ ਲੇਕਿਨ ਖੰਡੀ ਆ ਜ਼ਰਾ ਖੈਰ ਚੱਲਦੀ ਹੈ ਨਹੀਂ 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 ਇੰਨੀ ਨਹੀਂ ਚੱਲਣੀ ਮੈਨੂੰ ਪੂਰੀ ਅੱਛੀ ਜਿਹੜੀ ਲੜਕੀ ਮੈਨੂੰ ਉਹ ਹੀ ਚਾਹੀਦੀ ਮੋਟੀ ਮੋਟੀ ਅੱਖ ਤੇ ਬਿੱਲੀ ਅੱਖ ਤੇ ਇੱਕ ਅੱਖ ਤੋਂ ਕਾਣੀ ਆ ਹਾਂ ਮਾਜਰ ਕੀ ਨਾ ਹੋਵੇ ਮੋਟੀ ਅੱਖ ਪਾਗਲ ਇਹ ਜੇ ਤੈਨੂੰ ਹੋਰ ਆਪਸ਼ਨ ਨਹੀਂ ਲੱਭਣੀ ਮੰਨ ਜਾ ਨਹੀਂ ਮੈਂ ਤੇ ਮੰਨਿਆ ਹੋਇਆ ਵਾਂ ਬਸ ਮੈਂ ਕਹਿੰਦਾ ਉਹ ਕੁੜੀ ਵੀ ਕੋਈ ਨਾ ਕੋਈ ਮੰਨ ਜਾਵੇ ਮੈਂ ਤੇ ਬਹੁਤ ਮੰਨਿਆ ਪਾਗਲ ਕੀ ਹੈ ਜੇ ਇੱਕ ਲੱਤ ਨਹੀਂ ਉਹਦੀ ਕੰਮ ਕਰਦੀ ਇੱਕ ਤੇ ਕਰਦੀ ਹੈ ਹਾਂ ਉਹੀ ਗੱਲ ਆ ਗਈ ਨਾ ਤਕੀ ਵਾਲੀ ਚੱਲੀ ਹੈ ਗੱਲ ਮੈਂ ਪਹਿਲੇ ਹੀ ਕਿਹਾ ਵਾ ਕਿ ਤਕੀ ਵਾਲੀ ਗੱਲ ਪਹੁੰਚ ਜਾਣੀ ਇੱਕ ਲੱਤ ਨਹੀਂ ਹੈ ਇੱਕ ਅੱਖ ਨਹੀਂ ਹੈਗੀ
ਕੰਨ ਵੀ ਨਹੀਂ ਇੱਕ ਹੋਣਾ ਤੇ ਫੇਰ ਕੀ ਗੰਦ ਬਗੈਰ ਗੁਜ਼ਾਰਾ ਰਹਿ ਗਿਆ ਉਹ ਕੱਚਾ ਜਿਹਾ ਮੇਰੇ ਪਾਂਜਲੀ ਰਹਿ ਗਿਆ ਹੈ ਫੇਰ ਕੀ ਆ ਇੰਨਾ ਸੁਨੇਗੀ ਨਹੀਂ ਕੋਈ ਕੰਨ ਦੇ ਨਾਲ ਗੁਜ਼ਾਰਾ ਹੋ ਜਾਏਗਾ अच्छी लड़की चाहिए है घरेलू लड़की चाहिए है कोई अपने घर नु समझन वाली लड़की चाहिए है ते लड़का बहुत अच्छा है मेरा लगदा ते नहीं कितो होई मैं शर्माना भी बहुत है मैं शर्माना भी आंदा चलो अब चलते हैं और थानू व्यूज दिखाने हैं इतने नीचे उतरते हैं मैं तो पुल तो डर ही लग रहा है कंब रहा है इंज कंब रहा वा मेरे हुसन तो पुल भी के ना घबरा गया नीचे उतरते हैं इतने एक निका जहा नाला भी बनया हुआ वा इतने लोग जड़े मौजूद है इतने की करते पे आ उन्हें कोई पूछने की कोशिश करते हैं कि क्यों आ इतने की करते हैं ठीक है मैं चेक करा जरा पानी इतने का कंज का जो मैं रोड रुड़ गई मेरी फाड़ फूड़ ली मछलियां तो नहीं होंगे इतने वाकई पानी तो बड़ा ही ठंडा वा इतने तो मजा आएगा कि गर्मिया च बंदा आवे आइए मुँह धो ला शायद तेरा रिश्ता ला भी आवे है उमैर इन्ना क ठंडा पानी है और तो बाद तेरे नए नक्श नहीं हिलने जम जाने टॉल डार्क हैंडसम तू डार्क डार्क ही है बेटा हैंडसम नहीं अच्छा इतने तुसी की कर दे हो असि इतने मुलाजम है जी नहीं कादी मुलाजमत है मैं कोई नहर च मुलाजम है नहर च की लभदे रहंदे असि ये पानी में नहर आ रही है जी इदा पानी नोट करी दा सवेरे 6 बजे लहाई दा जी ठीक है जी उदो गेजां दी दियां रिजवाए साडे को ठीक है जमींदारां दा पानी ਜਿਹੜਾ ਘੱਟ ਵੱਧ ਪੂਰਾ ਕਰਨਾ ਹੁੰਦਾ ਜੀ ਅੱਛਾ ਜ਼ਮੀਨਾਂ ਨੂੰ ਜਿਹੜਾ ਪਾਣੀ ਪੂਣੀ ਦੇਣਾ ਹੁੰਦਾ ਉਹ ਵੀ ਤੁਹਾਡੀ ਡਿਊਟੀ ਆ ਸਾਡੀ ਡਿਊਟੀ ਹੈ ਜੀ ਅੱਛਾ ਨਹਿਰ 'ਚ ਕੋਈ ਡਿੱਗ ਡੁੱਗ ਵੀ ਜਾਂਦਾ ਵਾ ਹਾਂਜੀ ਬਹੁਤ ਡਿੱਗਦੇ ਆ ਜੀ ਬਲੇ ਲੋਕਾਂ ਨੂੰ ਰੋਕੀਦਾ ਇੱਥੇ ਜੀ ਵੀ ਨਾ ਇੱਥੇ ਖਲੋਵੋ ਇਹਦੇ ਅਗਲਾ ਜਿਹੜਾ ਜੀ ਕਮ ਸੇ ਕਮ ਤਕਰੀਬਨ 25 ਫੁੱਟ ਹੈ ਖੂਹ ਅੱਗੇ ਜੀ ਉਹਦੇ 'ਚ ਜਿਹੜਾ ਵਿਚਾਰਾ ਡਿੱਗ ਜਾਂਦਾ ਜੀ ਤੇ ਉਹ ਬਚਦਾ ਹੀ ਨਹੀਂ ਜੀ ਨਾ ਡਿੱਗਦੇ ਕਹਿਣ ਜੂਆ ਮਤਲਬ ਕਿ ਉਹ ਬਹੁਤਾ ਅੱਗੇ ਜਾ ਕੇ ਦੇਖ ਲੱਗ ਜਾਂਦੇ ਨਹਿਰ ਨੂੰ ਨਹੀਂ ਜੀ ਕੋਈ ਆਪ ਛਾਲ ਮਾਰ ਦਿੰਦਾ ਕੋਈ ਖੁਸ਼ੀ ਤੋਂ ਮਾਰ ਦਿੰਦਾ ਜੀ ਕੋਈ ਸੱਦੇ ਦਾ ਵਿਚਾਰਾ ਮਾਰ ਦਿੰਦਾ ਆ ਕੇ ਇਹ ਕੋਈ ਹਰ ਬੰਦੇ ਨੂੰ ਆਖੀਦੇ ਵੀ ਇੱਥੇ ਨਾ ਪੁੱਲ ਤੇ ਖਲੋ ਖੁਸ਼ੀ ਨਾ ਕੌਣ ਛਲੰਗ ਮਾਰਦਾ ਲੈ ਖੁਦ ਖੁਸ਼ੀ ਜੀ ਜਿਸ ਤਰ੍ਹਾਂ ਅੱਛਾ ਖੁਦ ਖੁਸ਼ੀ ਮੈਂ ਕਹਿੰਦੇ ਕੋਈ ਖੁਸ਼ੀ ਨਾ ਹੀ ਛਲੰਗ ਮਾਰ ਦਿੰਦਾ ਇਹ ਕਾਦੀ ਖੁਸ਼ੀ ਆ ਜਿਹੜਾ ਬੰਦੇ ਨੂੰ ਮਾਰ ਦਵੇ ਆਪਣੀ ਨਹੀਂ ਹੁੰਦੀ ਜੀ ਹਾਂਜੀ ਅਸੀਂ ਬਥੇਰਾ ਸਮਝਾਉਂਦੇ ਆ ਲੋਕ ਨਹੀਂ ਰੁਕਦੇ ਜੀ ਠੀਕ ਹੈ ਸਾਡੀ ਤੇ ਡਿਊਟੀ ਹੈ ਕਹਿਣ ਦੀ ਅੱਜ ਤੱਕ ਤੁਹਾਨੂੰ ਕਿੰਨੇ ਮਤਲਬ ਲੋਕਾਂ ਨੂੰ ਦੇਖਿਆ ਖੁਦਕੁਸ਼ੀ ਕਰਦੇ ਆ ਤਕਰੀਬਨ ਜੀ 3 ਸਾਲ ਹੋ ਗਏ ਮੈਨੂੰ ਇੱਥੇ ਤਬਾਦਲਾ ਮੇਰਾ ਹੋਇਆ ਦਾ ਜੀ ਕਮ ਸੇ ਕਮ 20 ਤੋਂ 25 ਜੀ ਕਿੰਨੇ ਨਾਲ ਮੇਰਾ ਪ੍ਰੋਗਰਾਮ ਨਹੀਂ ਨਾ ਇੱਥੇ ਵੇਖਦੇ ਨੇ ਨਹੀਂ ਜੀ ਜੇ ਦੇਖਣ ਤੇ ਖੁਦਕੁਸ਼ੀ ਨਾ ਕਰਨ ਖੁਸ਼ ਖੁਸ਼ ਰਹਿਣ ਕਿਉਂਕਿ ਵੀਰਾ ਜਿੱਥੇ ਵੀ ਜਾਂਦੀ ਹੈ ਖੁਸ਼ੀਆਂ ਵੀ ਲਾਂਦੀ ਹੈ ਤੇ ਲੋਕ ਖੁਸ਼ ਹੋ ਜਾਂਦੇ ਆ ਜਿਹੜੇ ਮਰਨ ਦਾ ਵੀ ਸੋਚਦੇ ਉਹ ਵੀ ਜੀਣ ਲੱਗ ਜਾਂਦੇ ਆ ਅੱਛਾ ਤੁਸੀਂ ਦੱਸੋ ਇਸ ਪਿੰਡ ਦੇ ਵਿੱਚ ਕੀ ਖਾਸੀਅਤ ਆ ਇਸ ਪਿੰਡ ਦੇ ਵਿੱਚ ਜੀ ਇਹ ਲੱਗੇ ਜੀ ਜਗਤਪੁਰ ਪਿੰਡ ਹੈ ਜੀ ਠੀਕ ਹੈ ਜੀ ਤੇ ਅਸੀਂ ਤੇ ਆਪਣੇ ਇੱਥੇ ਗਵਰਨਮੈਂਟ ਦੇ ਮੁਲਾਜ਼ਮ ਹੈ ਇਹ ਸਾਨੂੰ ਕੁਆਟਰ ਦਿੱਤੇ ਦੇ ਆ ਜੀ ਗਵਰਨਮੈਂਟ ਨੇ ਸਰਕਾਰ ਨੇ 24 ਘੰਟੇ ਇੱਥੇ ਅਸੀਂ ਰਹਿਣਾ ਇੱਥੇ ਪਕਾਣਾ ਤੇ ਇੱਥੇ ਖਾਣਾ ਜੀ ਠੀਕ ਹੈ ਜੀ ਹੋਰ ਸਾਡਾ ਪਿੰਡ ਨਾਲ ਕੋਈ ਦਿਲਚਸਪੀ ਨਹੀਂ ਜੀ ਇਹਨਾਂ ਦੀ ਕੋਈ ਦਿਲਚਸਪੀ ਨਹੀਂ ਲੇਕਿਨ ਮੇਰੀ ਬੜੀ ਦਿਲਚਸਪੀ ਮੈਂ ਬੜਾ ਸਫ਼ਰ ਕਰਕੇ ਤੇ ਪੈਸਾ ਲਾ ਕੇ ਆਈ ਹਾਂ ਇਸ ਵਾਸਤੇ ਮੈਂ ਹਰ ਸ਼ਹਿਰ ਇਸ ਪਿੰਡ ਦੀ ਦਿਖਾਵਾਂਗੀ ਖੂਬਸੂਰਤੀ ਦਿਖਾਵਾਂਗੀ ਸਰ ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਚਲੋ ਆਪਾਂ ਚੱਲਦੇ ਹਾਂ ਦੇਖਦੇ ਹਾਂ ਜੇ ਕੋਈ ਹੋਰ ਬੰਦਾ ਪਰਿੰਦਾ ਕੋਈ ਲੱਭ ਜਾਵੇ ਨਹੀਂ ਤੇ ਖੋਤਾ ਤਾਂ ਮੈਂ ਨਾਲ ਲੈ ਕੇ ਆਈ ਹਾਂ ਜੀ ਨਾਜ਼ਰੀਨ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਪਿੰਡਾਂ ਦੇ ਵਿੱਚ ਸਾਗ ਕਿੰਜ ਲੱਗਦਾ ਵਾ ਆਵਾ ਸਰਸੋਂ ਦਾ ਸਾਗ ਤੇ ਇੱਥੋਂ ਬੰਦਾ ਤਾਜ਼ਾ ਸਾਗ ਤੋੜ ਕੇ ਲੈ ਕੇ ਜਾਵੇ ਤੇ ਪਕਾਵੇ ਤੇ ਬੜਾ ਮਜ਼ੇ ਦਾ ਬਣਦਾ ਵਾ ਮੈਂ ਤੋੜ ਕੇ ਲੈ ਕੇ ਜਾਣਾ ਮੈਂ ਇਸ ਵਾਸਤੇ ਵਿੱਚ ਵੜੀ ਹਾਂ ਸਾਗ ਦੇ ਤਾਂ ਕਿ ਮੈਂ ਸਾਗ ਤੋੜ ਸਕਾਂ ਤੇ ਬੜਾ ਹੀ ਫਰੈਸ਼ ਜਿਹੜਾ ਸਾਗ ਆ ਨਾ ਤੇਰਾ ਟੇਸਟ ਵੀ ਬਹੁਤ ਵਧੀਆ ਹੁੰਦਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਹ ਦੇਖੋ ਨਾਜ਼ਰੀਨ ਆਪਾਂ ਨੇ ਇੰਜ ਨਾ ਵੀਡੀਓ ਤੋਂ ਬਾਅਦ ਕਿਉਂਕਿ ਅਗਰ ਕੋਈ ਸਾਨੂੰ ਫੜਨ ਵੀ ਆਈ ਹੋਏ ਤਾਂ ਅਸੀਂ ਭੱਜਦੇ ਜਾਈਏ ਉਹ ਨਹੀਂ ਟੁੱਟਾ ਬਹੁਤਾ ਸਖ਼ਤ ਸਾਗ ਲੱਗਦਾ ਲੋਹੇ ਦਾ ਵਾ ਤੇ ਪੱਕਿਆ ਵੀ ਹੁੰਦਾ ਵਾ ਤੇ ਵਿੱਚ ਨਰਮ ਵੀ ਹੁੰਦਾ ਤੁਸੀਂ ਹਮੇਸ਼ਾ ਇੰਜ ਦਾ ਨਰਮ ਸਾਗ ਤੋੜਨਾ ਡੰਡੀ ਵਾਲਾ ਜਿਹੜਾ ਆਰਾਮ ਨਾਲ ਟੁੱਟ ਜਾਵੇ ਜਿਹੜਾ ਤੁਹਾਨੂੰ ਲੱਗੇ ਨਾ ਕਿ ਲੱਕੜ ਦਾ ਜਾਂ ਲੋਹੇ ਦਾ ਉਹਨੂੰ ਤੁਸੀਂ ਹੱਥ ਨਹੀਂ ਲਾਉਣਾ ਕਿਉਂਕਿ ਹੱਥ ਹੀ ਦੁਖੇਗਾ ਟੁੱਟੇਗਾ ਨਹੀਂ ਆਪਾਂ ਬਾਅਦ 'ਚੋਂ ਵਿਹਲੇ ਹੋ ਕੇ ਸਾਗ ਵੀ ਤੋੜਦੇ ਹਾਂ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਹੋਰ ਸ਼ੈਵਾਂ ਇੱਥੇ ਆਈ ਆ ਕੈਮਰਾਮੈਨ ਮੇਰੀ ਮਾਂ ਨੇ ਇੰਜ ਸਾਗ ਪੂਰਾ ਕਰ ਲੈਣਾ 5 ਕਿਲੋ ਆ ਸਾਰਾ ਸਾਗ ਲੱਗਾ ਜਿਨ੍ਹਾਂ ਨੂੰ ਨਹੀਂ ਪਤਾ ਨਾ ਪਿੰਡਾਂ ਦੇ ਵਿੱਚ ਸਾਗ ਕਿੰਜ ਲੱਗਦਾ ਦੇਖੋ ਆ ਸਾਰਾ ਸਾਗ ਲੱਗਾ ਸਾਗ ਤੋਂ ਇਲਾਵਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇੱਥੇ ਗੰਨੇ ਵੀ ਲੱਗੇ ਹੋਏ ਆ
ਕਿਉਂਕਿ ਕਮਾਥੋਂ ਮੈਂ ਪਹਿਲੇ ਵੀ ਪਿੰਡ 'ਚ ਦਿਖਾਇਆ ਸੀ ਅਤੇ ਗ੍ਰੀਨਰੀ ਚੈੱਕ ਕਰਨੀ ਨਾਜ਼ਰੀਨ ਤੁਸੀਂ ਇੱਥੇ ਦਾ ਵਿਊ ਚੈੱਕ ਕਰਨੇ ਆ ਕਿਆ ਹੈ ਵਿਊ ਕਿੱਡੇ ਸੋਹਣੇ ਆ ਰਹੇ ਆ ਅਤੇ ਸੀਨ ਕਿੱਡੇ ਸੋਹਣੇ ਆ ਰਹੇ ਆ ਅਤੇ ਆਹ ਮੇਰੇ ਪੈਰਾਂ 'ਚ ਜਿਹੜੀ ਆ ਗ੍ਰੀਨਰੀ ਤੁਹਾਨੂੰ ਨਜ਼ਰ ਆ ਰਹੀ ਹੈ ਇਹ ਇਹਨੂੰ ਬਰਸਨ ਕਹਿੰਦੇ ਪੱਠੇ ਮੇਰੇ ਖਿਆਲ 'ਚ ਕਿਉਂਕਿ ਇਹ ਪੱਠੇ ਜਿਹੜੇ ਆ ਬੱਕਰੀਆਂ ਜਾਨਵਰ ਖਾਂਦੇ ਆ ਇੱਧਰ ਵੀ ਸਾਗ ਉੱਗ ਰਿਹਾ ਵਾ ਅਤੇ ਆਹ ਕੀ ਸ਼ਾਇਦ ਦਰਖਤ ਆ ਆਪਾਂ ਕੋਲ ਜਾ ਕੇ ਵੇਖਦੇ ਹਾਂ ਕਿ ਸ਼ਾਇਦ ਦਰਖਤ ਇੱਥੇ ਕੀ ਅੱਛਾ ਅਮਰੂਦ ਵਾਹ ਨਾਜ਼ਰੀਨ ਅਮਰੂਦ ਦਾ ਦਰਖਤ ਵਾ ਅਤੇ ਇਹਤੇ ਅਮਰੂਦ ਲੱਗੇ ਹੋਏ ਆ ਪਰ ਨਿਆਣੇ ਆ ਅਮਰੂਦ ਦੇ ਨਿੱਕੇ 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 ਅਗਰ ਵੱਡੇ ਹੁੰਦੇ ਤਾਂ ਮੈਂ ਤੋੜ ਲੈਣੇ ਸੀ ਔਰ ਤੋਂ ਇਲਾਵਾ ਆਪਾਂ ਦੇਖਦੇ ਹਾਂ ਅਮਰੂਦ ਦਾ ਦਰਖਤ ਆ ਅਤੇ ਇਹਤੇ ਪਤਾ ਨਹੀਂ ਕੀ ਲੱਗਦਾ ਖਾਲੀ ਲੱਗਦਾ ਪੱਤਿਆਂ ਦਾ ਦਰਖਤ ਵਾ ਚੱਲ ਆ ਮੈਂ ਇੱਥੋਂ ਗੰਨਾ ਤੋੜ ਕੇ ਦੇਵਾਂ ਕੋਈ ਪੱਕਾ ਅਮਰੂਦ ਨਹੀਂ ਪੱਕੇ ਹੈਗਾ ਵਾ ਨਹੀਂ ਕੱਚਾ ਹੀ ਆ ਕੋਈ ਪੱਕਾ ਨਹੀਂ ਆ ਆ ਦੱਸ ਕਿਰਾ ਗੰਨਾ ਖਾਣਾ ਗੱਲ ਕਰ ਦੇ ਮੈਂ ਗੰਨਾ ਤੋੜ ਕੇ ਦੇਵਾਂ ਆ ਸਾਰੇ ਗੰਨੇ ਲੱਗੇ ਹੋਏ ਆ ਆ ਕਮਾਦ ਆ ਕਿਉਂਕਿ ਮੌਸਮ ਚੱਲ ਰਿਹਾ ਵਾ ਗੰਨਿਆਂ ਦਾ ਅਤੇ ਲੋਕ ਗੰਨੇ ਤੋੜੇ ਆ ਗੁੜ ਬਣਾ ਰਹੇ ਆ ਰਸ ਪੀ ਰਹੇ ਆ ਗੰਨਿਆਂ ਦਾ ਚਲੋ ਹੁਣ ਆਪਾਂ ਚੱਲਦੇ ਹਾਂ ਹੋਰ ਸਾਈਡ 'ਤੇ ਅਤੇ ਓਨੀ ਦੇਰ ਮੈਂ ਸਾਗ ਸੁੱਗ ਤੋੜ ਲਵਾਂ ਅਤੇ ਫਿਰ ਤੁਹਾਨੂੰ ਮੈਂ ਹੋਰ ਸ਼ੈਵ ਦਿਖਾਉਂਦੀ ਠੀਕ ਆ ਤੁਹਾਨੂੰ ਮੈਂ ਕਿਹਾ ਸੀ ਤੁਹਾਨੂੰ ਇੱਕ ਹੋਰ ਸ਼ੈਵ ਖਾਂਦੀ ਹਾਂ ਸ਼ੈ ਜਿਹੜੀ ਖਾਸ ਆ ਮੈਂ ਤੁਹਾਨੂੰ ਦਿਖਾਉਂਦੀ ਹਾਂ ਤੁਸੀਂ ਮੇਰੇ ਨਾਲ ਬਹਿ ਕੇ ਰਾਂਡ ਤਸੱਲੀ ਨਾਲ ਵੇਖਣੀ ਆ ਇੱਥੇ ਨਾ ਸਿਰਫ ਇਹ ਨਾ ਦੇਖੋ ਕਿ ਉਹ ਲੱਗੇ ਹੋਏ ਆ ਬਰਸਨ ਇੱਥੇ ਲੱਗੇ ਆ ਗੋਂਗਲੂ ਸ਼ਲਜਮ ਸ਼ਲਜਮ ਵੀ ਇੱਥੇ ਉੱਗੇ ਹੋਏ ਆ ਅਤੇ ਇੱਥੇ ਵਾਹਵਾ ਸ਼ਲਜਮ ਆ ਪਰ ਹਲੇ ਨਿੱਕੇ ਨਿੱਕੇ ਆ ਨਿਆਣੇ ਲੱਗੇ ਹੋਏ ਆ ਅਤੇ ਆਪਾਂ ਸ਼ਲਜਮ ਵੀ ਅੱਜ ਲੱਭ ਕੇ ਲੈ ਕੇ ਜਾਣੇ ਆਹ ਦੇਖੋ ਇੱਕ ਹੋਰ ਕਿੱਡਾ ਸੋਹਣਾ ਕਾਕਾ ਵਾ ਓਲੇ ਲੈ ਲੈ ਦਿਲ ਕਰਦਾ ਨਾ ਗੋਦ ਲੈ ਲਓ ਨਿੱਕਾ ਹੀ ਆ ਸ਼ਲਜਮ ਅਤੇ ਕਿਉਂਕਿ ਇੱਥੇ ਨਿਆਣੇ ਹਲੇ ਛੋਟੇ ਛੋਟੇ ਸ਼ਲਜਮ ਆਪਾਂ ਛੋਟਿਆਂ ਨੂੰ ਨਹੀਂ ਛੇੜਨਾ ਹਲੇ ਇਹਨਾਂ ਨੂੰ ਵੱਡਿਆਂ ਹੋਣ ਦਿਉ ਅਤੇ ਐਡੇ ਐਡੇ ਸ਼ਲਜਮ ਜਿਹੜੇ ਮੈਂ ਸਾਰੇ ਅੱਜ ਕੱਢ ਕੇ ਲੈ ਜਾਣੇ ਇੱਥੋਂ ਦੇ ਘਰ ਜਾ ਕੇ ਸੋਹਣਾ ਸ਼ਲਜਮ ਗੋਸ਼ਤ ਪਕਾ ਕੇ ਖਾਣਾ ਵਾ ਮੈਂ ਮੈਂ ਰਿਸ਼ਤਾ ਲੱਭ ਲਿਆ ਪਿੰਡ ਵਾਲਿਆਂ ਨੇ ਬੜੀ ਤਾਰੀਫ ਕੀਤੀ ਆ ਅਤੇ ਹੁਣ ਆਪਾਂ ਚੱਲੇ ਕੁੜੀ ਦੇ ਘਰ ਤੂੰ ਫਟਾਫਟ ਪਸੰਦ ਕਰ ਲੈ ਫਿਰ ਆਪਾਂ ਦਿਨ ਦੁਨ ਰੱਖ ਕੇ ਜਾਈਏ ਹੈ ਐਡੀ ਦੂਰ ਆਏ ਤੇ ਕੋਈ ਕੰਮ ਕਰਕੇ ਜਾਈਏ ਹਾਂਜੀ ਇਨਸ਼ਾਅੱਲਾ ਮੈਨੂੰ ਲੱਗਦਾ ਕਿ ਐਡੀ ਦੂਰ ਆਏ ਹਾਂ ਤੇ ਬਣਦਾ ਤੇ ਹੈ ਵਾ ਵੈਸੇ ਲੇਕਿਨ ਦੇਖ ਲੈਂਦੇ ਹਾਂ ਪਿੰਡਾਂ ਦੀਆਂ ਵੈਸੇ ਮੈਨੂੰ ਐਡੀਆਂ ਅੱਛੀਆਂ ਨਹੀਂ ਲੱਗਦੀਆਂ ਲੇਕਿਨ ਚੈੱਕ ਕਰ ਲੈਂਦੇ ਮੈਂ ਉਸ ਕੁੜੀ ਦੇ ਘਰ ਆਈ ਹਾਂ ਅਤੇ ਉਹਦੇ ਪਿਓ ਕੋ ਪਿਓ ਬਹੁਤ ਬੁੱਢਾ ਤੁਹਾਨੂੰ ਦਿਖਾਉਂਦੀ ਕਿੱਡਾ ਬੁੱਢਾ ਵਾ ਅਤੇ ਆ ਇਸ ਪਿੰਡ ਦਾ ਸਭ ਤੋਂ ਪੁਰਾਣਾ ਜਿਹੜਾ ਦਰਖਤ ਵਾ ਅਤੇ ਮੈਂ ਸੁਣਿਆ ਕਿ ਇੱਥੇ ਨਾ 4 ਤੋਂ 5 ਹਸੀਨਾਏ ਰਹਿੰਦੀਆਂ ਵਾ ਜਿਹੜੀਆਂ ਖੂਬਸੂਰਤ ਆ ਅਤੇ ਨੌਜਵਾਨ ਆ ਵਿਆਹ ਕਰਨ ਵਾਸਤੇ ਸ਼ਿਕਾਰ ਲੱਭ ਰਹੀਆਂ ਵਾ ਅਤੇ ਕੈਮਰਾਮੈਨ ਜ਼ਰਾ ਦਿਖਾਈ ਕਿੰਨਾ ਪੁਰਾਣਾ ਦਰਖਤ ਆ ਇਸ ਦਰਖਤ ਦੀ ਕਹਾਣੀ ਮੈਂ ਤੁਹਾਨੂੰ ਸੁਣਾਵਾਂਗੀ ਬਾਅਦ 'ਚੋਂ ਘਰ ਜਾ ਕੇ ਆਪ ਨਾ ਭੁਗਤ ਨਹੀਂ ਪੈ ਜਾਵੇ ਇੱਥੇ ਤੁਸੀਂ ਦੇਖ ਸਕਦੇ ਹਾਂ ਕਿ ਕਿੱਡੇ ਕਿੱਡੇ ਲੰਬੇ ਬਾਲ ਆ ਉਹਨਾਂ ਨਾਲੋਂ ਵੀ ਲੰਬੇ ਬਾਲ ਜਿਹੜੀਆਂ ਇੱਥੇ ਰਹਿੰਦੀਆਂ ਵਾ ਉਹ ਆਪਾਂ ਨੇ ਉਮੈਰ ਵਾਸਤੇ ਰਿਸ਼ਤਾ ਪੱਕਾ ਕਰਕੇ ਜਾਣਾ ਗੱਲਬਾਤ ਕਰਕੇ ਜਾਵਾਂਗੇ ਅਤੇ ਦੱਸ ਫਿਰ ਮਨਾ ਲਈਏ ਮਨਾ ਤਾਂ ਲਵਾਂਗੇ ਲੇਕਿਨ ਮੈਨੂੰ ਲੱਗਦਾ ਇਹ ਵਾਲ ਨਹੀਂ ਉਹਨਾਂ ਦੀਆਂ ਝੁਰਲੀਆਂ ਜਿਹੜੀਆਂ ਤਾਂ ਲਟਕਣ ਦੀਆਂ ਨਹੀਂ ਨਹੀਂ ਪਾਗਲ ਮੈਂ ਸੁਣਿਆ ਵਾ ਇਸ ਪਿੰਡ ਦੀਆਂ ਸਭ ਤੋਂ ਸੋਹਣੀਆਂ ਜਿਹੜੀਆਂ ਇੱਥੇ ਰਹਿੰਦੀਆਂ ਵਾ ਅਤੇ ਉਹ ਲੱਭ ਰਹੀਆਂ ਵਾ ਗੱਭਰੂ ਜਵਾਨ ਸੋਹਣਾ ਬਰਾਊਨ ਬੁਆਏ ਪਰ ਮੰਨਿਆ ਤੂੰ ਸੋਹਣਾ ਨਹੀਂ ਆ ਲੇਕਿਨ ਬਰਾਊਨ ਬੁਆਏ ਤਾਂ ਹੈਗਾ ਅਤੇ ਕੀ ਪਤਾ ਮਸਲਾ ਹੱਲ ਹੋ ਜਾਵੇ ਚੱਲ ਹੀ ਜਾਵੇ ਗੱਲ ਟੋਲ ਡਾਰਕ ਹੈਂਡਸਮ ਜਿਹੜੇ ਨਾ ਮੈਨੂੰ ਲੱਗਦਾ ਤੁਹਾਨੂੰ ਉਹਨਾਂ ਦੀ ਤਾਰੀਫ ਪਤਾ ਨਹੀਂ ਹੈਗੇ ਗੱਭਰੂ ਜਵਾਨ ਤਾਂ ਦੇਖੋ ਮਾਸ਼ਾਅੱਲਾ ਹੈ ਵਾ ਮੈਂ ਅਤੇ ਚੋਕਲੇਟ ਬੁਆਏ ਹੁੰਦਾ ਵਾ ਪਹਿਲੇ ਕਹਿਣਾ ਵੀ ਸਿੱਖੀਦਾ ਹੁੰਦਾ ਵਾ ਉਹਨੂੰ ਚੋਕਲੇਟ ਬੁਆਏ ਕਹਿੰਦੇ ਆ ਤਰਸੀ ਬੱਕਰੀ ਵਰਗਾ ਵੀਰੇ ਦਾ ਮੂੰਹ ਹੋ ਗਿਆ ਵਾ ਵਿਆਹ ਨਹੀਂ ਹੋਣ ਦਿਆ ਕੀ ਕਰੀਏ ਅੱਛਾ ਚੱਲ ਦੱਸ ਹੁਣ ਕਿਰੇ ਵਾਲੀ ਤੈਨੂੰ ਪਸੰਦ ਆਉਣੀ ਆ ਦੇਖ ਇੱਕ ਵੱਡੀ ਆ ਔਰ ਤੋਂ ਛੋਟੀ ਆ ਤੀਸਰੇ ਨੰਬਰ ਵਾਲੀ ਆ ਫਿਰ ਇੱਕ ਚੌਥੇ ਨੰਬਰ ਵਾਲੀ ਕਿਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਮੈਨੂੰ ਲੱਗਦਾ ਤਿੰਨਾਂ ਚਾਰਾਂ ਨੇ ਕਰਾਉਣਾ ਪੈਣਾ ਜਿੱਦਾਂ ਦੀਆਂ ਹੈ ਨਾ ਤਿੰਨੇ ਚਾਰੇ ਸੂਟ ਕਰਨੀ ਆ ਫਿਰ ਹੀ ਇੱਕ ਬੰਨੀ ਆ ਤਿੰਨੇ ਚਾਰੇ ਮਿਲਾ ਕੇ
लेकिन वाकई इस जड़ी दरख्त की हिस्टरी है मैं थोनू दस के जाती हाँ कि इतने तीन जड़िया खूबसूरत परियां रहिंदियां वा ते ओ इतने रात के टाइम जड़ा भी आंदा ना खास तौर पर ब्राउन बॉय ते ओरी ते संगी तो ही फड़ के उत्ते लै जांदियां दरख्त के उत्ते उन्हें लटका दिंदियां पहले झूले माइया कर दियां झूले माइया फिर ओरा गला घुटदियां वा ते फिर ओ सोचदियां यार खून पीना या नहीं पीना या एरे हाथ पैर खाने या नहीं खाने जे उन्होंने पसंद आ जाए मटन या उन्होंने बीफ लग जाए तो उन्होंने ईद हो जाती है तो अपने आ ब्राउन बॉय इतने छड़ के जाना वा एक्सपीरियंस करना देखो आना कुछ नहीं है होना कुछ नहीं मैंने यकीन नहीं कहानी ते मैं चाहती तू इतें रह अज रात ते कोई अगर इंज का सीन होया मैंने यकीन तो हो वाकई है मैं कल नहीं रहना मैं तुम्हें भी किसी नहीं जान देना ता कैमरामैन भी नाल ही होना वा तू भी नाल ही होना तो एक साथ नाल माई आई वह भी नाल रहनी किसी भी नहीं जान देना मैं सारे नाल ही रखना मैं तुम दिखाना वा कि की कर दी वा खून मंग दियाँ की मंग दियाँ या मुंडा ही मंग दियाँ वा उन्होंने की मतलब के असि कैमरा चला के रख जाना असि निकल जाना नहीं नहीं कैमरा इदा नहीं ना चला के रखना मैं तुम्हें भी इतने नाल रखना देखो ना सामने एक माई दुरी आने उन्होंने भी मैं इतने नाल रखना कमीना चलो चलते आप बकरियाँ इतने बहुत सारिया बकरियां वा तो ब्राउन बॉय नाल सोने बकरे मैं थोनों अज दिखा के जाने जी सर तुम मैं दसो तुम इतने की करते हो पिंड अच्छा बकरियां बुकरियां चार दे सवाल पूछा जवाब आहो मैं पूछा अपनी तारीफ ते कर देनी है पूछ लो करने गया चलो आपा अज देख लेंदे आ ले आओ कोई जड़ी तारीफ करन वाली है भैया कम हेयर इधर आनी अस तो सुनती नहीं है गल नहीं सुनती और कहती एडी खूबसूरत कुड़ी कॉल आ गई है अच्छा दूर ही रह आपा किसी होर ना गल करते हैं हाँ सुना की आ हाल ठीक है की सुके सुके खान दे आ फ्रेश खा नहीं ठीक है प्यार ना भी आप गल कर सकते हैं इन फड़ लियो है ये बहुता पुत्र ना जावे सोनी कुड़ी नहीं कभी वेखी है सोनी कुड़ी नहीं देखते दे, बकरे भी बोंदल जाते पहले तो इंसान बोंदल दे सी हुन बकरे भी बोंदल जाते जी नाज़रीन आज तुसी काला पिंड दा व्यूज देखे आ ते इत्थे दे नज़ारे वेखे इत्थे दे जानवर वेखे इत्थे दे पेड़ वेखे इत्थे दे शलजम वेखे इत्थे दे गन्ने वेखे इत्थे दे सरसों दा साग वेख्या ते नैक्सट वीडियो इन नालों ही ज़्यादा मज़ेदार होण वाली नवे पिंड दी होण वाली आ ते उन्हीं दे वीरां नूं इजाज़त दिओ नैक्सट जल्दी ही एक नवे पिंड दे विच थोनू मैं हर शै विखावांगी ते नैक्सट जिहड़ी वीडियो होएगी उस च मैं गुड़ बांदा विखावांगी थोनू ते मेरे चैनल फटाफट सबसक्राइब कर लो लाइक करिया करो वधिया वधिया कमेंट्स करिया करो क्योंकि सिर्फ तुहाडे वास्ते तुहाडे खुशी वास्ते मैं एड्डी दूर आंदी हाँ इस वास्ते मैं चाहती हाँ कि जिहड़ी मेरी मेहनत आ मेरी एफर्ट आ थोड़ा सपोर्ट करो जड़े लोग बाहर दे मुल्क च बैठे होर मुल्क च बैठे आ या इंडिया पंजाब दे लोग आ ते पाकिस्तान पंजाब दे पिंड वेखना चाहते सी ओ वेख सकते आ कि साडे पिंड भी उन्हां दे पिंडा वर्गे आ बहुत सोहने आ इत्थे दे लोग बहुत वधिया वा मासूम जे लोग हुंदे डरदे भी आ गल करदे आ ते इत्थे दे हर शै बहुत वधिया वा इत्थे दा जिहड़ा इनवायरमेंट आ ओह बहुत वधिया इत्थे दी हवा उहदे विच कोई भी मतलब धुआं या इंज दी कोई शै नहीं बीमारी नहीं आ फ्रैश हवा वा इत्थे साह लै के भी सुकून मिलदा वा नाल ही अपनी वीरां इजाज़त दे दो जल्दी मुलाकात होएगी अल्लाह हाफिज़।